ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ ਤੇ। ਅੱਜ ਦੀ ਖਾਸ ਵੀਡੀਓ ਲੈ ਕੇ ਆਏ ਜੀ। ਜਾਲੀ ਸੈੱਟ ਮੰਗਾਇਆ ਜੇ ਸਪਲੈਂਡਰ ਵਾਸਤੇ। ਦੂਜੇ ਬੁਲਟ ਵਗੈਰਾ ਦੇ ਆਮ ਤੁਸੀਂ ਵੇਖੇ ਹੋਣਗੇ, ਤੇ ਆ ਸਪਲੈਂਡਰ ਦਾ ਮੰਗਵਾਇਆ ਵਾ, ਤੇ ਉਹ ਅੱਜ ਫਿੱਟ ਕਰਕੇ ਵਿਖਾਵਾਂਗੇ ਅੱਜ ਤੁਹਾਨੂੰ। ਤੇ ਇਹਦੇ 'ਚ ਇੱਕ ਹੈਜ਼ਰ ਫਲੈਸ਼ਰ ਵੀ ਫਿੱਟ ਕੀਤਾ ਸਪਲੈਂਡਰ 'ਚ, ਤੇ ਬਾਕੀ ਐਰੋਪਲੇਨ ਲਾਈਟ ਜਿਹੜੀ ਫੰਕਸ਼ਨ ਵਾਲੀ ਉਹ ਵੀ ਲਾਈਆਂ ਵਾ, ਤੇ ਉਹ ਤੁਹਾਨੂੰ ਦਿਖਾਵਾਂਗੇ ਐਂਡ 'ਤੇ। ਤੇ ਵੀਡੀਓ ਸਾਰੀ ਦੇਖਿਓ ਤੁਸੀਂ ਐਂਡ ਤੱਕ, ਤੇ ਇੰਜੋਏ ਕਰੋ ਵੀਡੀਓ। ਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ। ਤੇ ਵੀਡੀਓ ਅੱਜ ਲੈ ਕੇ ਆਏ ਕਾਫੀ ਦਿਨਾਂ ਬਾਅਦ, ਤੇ ਉਸ ਤਰ੍ਹਾਂ ਸ਼ੋਟ ਪਾਉਂਦੇ ਰਹੇ ਆਪਾਂ, ਤੇ ਕਾਫੀ ਪਿਆਰ ਮਿਲ ਰਿਹਾ ਤੁਹਾਡਾ। ਮਿਹਰਬਾਨੀ ਤੁਹਾਡੀ, ਤੇ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ।